ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਪੰਨੂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। ਟਰੂਡੋ ਨੇ ਕੀਤਾ ਕੈਬਨਿਟ ਦੇ ਵਿੱਚ ਬਦਲਾਵ, ਦੱਸਾਂਗੇ ਕਿਸ ਨੂੰ ਮਿਲੀ ਕਿਹੜੀ ਜ਼ਿੰਮੇਵਾਰੀ। ਨਹੀਂ ਖੁੱਲੇਗਾ ਕੈਨੇਡਾ US ਬਾਰਡਰ, 21 ਫਰਵਰੀ ਤੱਕ ਰਹੇਗਾ ਬੰਦ। ICU ਦੇ ਵਿੱਚ ਮਾਰਨੇ ਪੈ ਸਕਦੇ ਹਨ ਮਰੀਜ਼, ਕਿਊਬੈਕ ਦੇ ਵਿੱਚ ਹਾਲਾਤ ਹੋਏ ਬੇਕਾਬੂ। ਓਨਟਾਰੀਓ 'ਚ ਫਿਰ ਲੱਗੀ ਐਮਰਜੈਂਸੀ, 28 ਦਿਨਾਂ ਤੱਕ ਰਹੇਗੀ ਜਾਰੀ। ਬਰੈਂਪਟਨ ਸੜਕ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਹੋਈ ਪਹਿਚਾਣ, ਬਰੈਂਪਟਨ ਦੇ ਹਾਈਵੇ ਤੇ ਵਾਪਰਿਆ ਸੀ ਹਾਦਸਾ। ਕੈਨੇਡਾ ਦੇ ਵਿੱਚ COVID-19 ਅਪਡੇਟ, ਦੱਸਾਂਗੇ ਕਿੱਥੋਂ ਆਏ ਕਿੰਨੇ ਕੋਰੋਨਾ ਵਾਇਰਸ ਦੇ ਮਾਮਲੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਆਪਣੇ ਕੈਬਨਿਟ ਦੇ ਵਿੱਚ ਫੇਰ ਬਦਲ ਕੀਤੀ ਗਈ ਹੈ। ਇਸ ਖਬਰ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਨੂੰ ਕਿਹੜੇ ਅਹੁਦੇ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੱਸੀਏ ਕਿ ਇਨੋਵੇਸ਼ਨ ਤੇ ਸਾਇੰਸ ਮੰਤਰੀ ਨਵਦੀਪ ਬੈਂਸ ਵੱਲੋਂ ਅਸਤੀਫਾ ਦਿੱਤਾ ਗਿਆ ਆਪਣੇ ਅਹੁਦੇ ਤੋਂ। ਇਸ ਅਸਤੀਫੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਕਿਉਂਕਿ ਇਹ ਉਦੋਂ ਅਸਤੀਫਾ ਸਾਹਮਣੇ ਆਇਆ ਹੈ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇਸ ਸਾਲ ਕੈਨੇਡਾ ਅੰਦਰ ਚੋਣਾਂ ਹੋ ਸਕਦੀਆਂ ਹਨ। ਸੋ ਦੱਸਾਂਗੇ ਇਸ ਖਬਰ ਦੇ ਵਿੱਚ ਵੀ ਨਵਦੀਪ ਬੈਂਸ ਦੀ ਜਗ੍ਹਾ ਕਿਸ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਆਪਣੀ ਕੈਬਨਿਟ ਦੇ ਵਿੱਚ ਫੇਰ ਬਦਲ ਕੀਤਾ ਗਿਆ ਹੈ। ਇਨੋਵੇਸ਼ਨ, ਸਾਇੰਸ ਐਂਡ ਇੰਡਸਟਰੀ ਮੰਤਰੀ ਨਵਦੀਪ ਬੈਂਸ ਵੱਲੋਂ ਆਪਣੇ ਨਿੱਜੀ ਕਾਰਨਾਂ ਦੇ ਚੱਲਦਿਆਂ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਫ੍ਰੈਂਕੋਇਸ ਫਿਲਿਪ ਸ਼ੈਂਪੇਨ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਗਲੋਬਲ ਅਫੇਅਰਸ ਦੀ ਜ਼ਿੰਮੇਵਾਰੀ ਮਾਰਕ ਗਾਰਨੀਓ ਨੂੰ ਦਿੱਤੀ ਗਈ ਹੈ। ਗਾਰਨੀਓ ਇੱਕ ਸਾਬਕਾ ਐਸਟਰੋਨੌਟ ਹੈ ਜੋ ਕਿ 9 ਸਾਲ ਯੂਨਾਈਟਿਡ ਸਟੇਟਸ ਦੇ ਵਿੱਚ ਰਿਹਾ। ਟਰੂਡੋ ਦੇ ਪਾਰਲੀਮੈਂਟਰੀ ਸੈਕਟਰੀ ਉਮਰ ਅਲਗਾਬਰਾ ਨੂੰ ਟਰਾਂਸਪੋਰਟ ਪੋਰਟਫੋਲੀਓ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਨੇ ਜਿਮ ਕਾਰਡ ਦਾ ਨਾਮ ਬਿਨਾਂ ਪੋਰਟਫੋਲੀਓ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਹੈ। ਉਹਨਾਂ ਨੂੰ ਵੈਸਟਰਨ ਪ੍ਰਾਰੀ ਪ੍ਰੋਵਿੰਸਿਸ ਦੇ ਵਿੱਚ ਰਿਪਰੈਜ਼ੈਂਟੇਟਿਵ ਬਣਾਇਆ ਗਿਆ। ਦੱਸੀਏ ਕਿ ਜੋ ਕੈਬਨਿਟ ਦਾ ਫੇਰ ਬਦਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੀਤਾ ਗਿਆ ਹੈ ਉਹ ਪਹਿਲੀ ਵਾਰ ਵਰਚੁਅਲੀ ਹੋਇਆ ਹੈ। ਉਹ ਇਸ ਕਰਕੇ ਕਿਉਂਕਿ ਇਸ ਸਮੇਂ COVID-19 ਵਾਇਰਸ ਦਾ ਫੈਲਾਅ ਹੈ, ਜਿਸ ਦੇ ਚੱਲਦਿਆਂ ਇਸ ਨੂੰ ਆਨਲਾਈਨ ਜਾਣੀ ਵਰਚੁਅਲੀ ਕੀਤਾ ਗਿਆ ਹੈ। ਦੱਸੀਏ ਕਿ ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇਸ ਸਾਲ ਕੈਨੇਡਾ ਅੰਦਰ ਚੋਣਾਂ ਹੋਣਗੀਆਂ। ਜਸਟਿਨ ਟਰੂਡੋ ਦੀ ਸਰਕਾਰ ਇਸ ਸਮੇਂ ਮਾਈਨੋਰਿਟੀ ਸਰਕਾਰ ਹੈ ਅਤੇ ਅੱਜ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਆਪਣੇ ਕੈਬਨਿਟ ਦੇ ਵਿੱਚ ਫੇਰ ਬਦਲ ਕੀਤਾ ਗਿਆ ਹੈ। ਕੈਨੇਡਾ US ਬਾਰਡਰ ਫਿਲਹਾਲ ਨਹੀਂ ਖੋਲੇ ਜਾਣਗੇ। 21 ਫਰਵਰੀ ਤੱਕ ਇਸ ਨੂੰ ਬੰਦ ਰੱਖਣ ਦਾ ਐਲਾਨ ਕੀਤਾ ਹੈ। ਇਹ ਜਾਣਕਾਰੀ ਖੁਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਜੋ ਹਾਲਾਤ ਅਜੇ ਵੀ ਮੌਜੂਦ ਹਨ ਉਸ ਨੂੰ ਦੇਖਦਿਆਂ ਬਾਰਡਰ ਨੂੰ ਬੰਦ ਰੱਖਣਾ ਕਾਫੀ ਜ਼ਿਆਦਾ ਜ਼ਰੂਰੀ ਹੈ ਜੇਕਰ ਦੋਹਾਂ ਪਾਸਿਆਂ ਦੇ ਲੋਕਾਂ ਨੂੰ ਇਸ ਵਾਇਰਸ ਤੋਂ ਬਚਾਉਣਾ ਹੈ। ਦੱਸੀਏ ਕਿ ਮਾਰਚ ਮਹੀਨੇ ਤੋਂ ਹੀ ਇਹ ਬਾਰਡਰ ਬੰਦ ਪਿਆ ਹੈ। ਜੋ ਜ਼ਰੂਰੀ ਆਵਾਜਾਈ ਹੈ ਉਸ ਨੂੰ ਹੀ ਇਜਾਜ਼ਤ ਦਿੱਤੀ ਜਾਂਦੀ ਹੈ। ਜੇਕਰ ਕੋਈ ਇਸ ਬਾਰਡਰ ਦੇ ਰਾਹੀਂ ਕੈਨੇਡਾ ਦਾਖਲ ਹੁੰਦਾ ਹੈ ਤੇ ਉਸ ਨੂੰ 14 ਦਿਨਾਂ ਦੇ ਲਈ ਕੁਆਰੰਟੀਨ ਕੀਤਾ ਜਾਂਦਾ ਹੈ। ਅਮਰੀਕਾ ਵਾਲੇ ਪਾਸਿਓਂ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ ਕਿ ਇਸ ਨੂੰ ਖੋਲ੍ਹ ਦਿੱਤਾ ਜਾਵੇ, ਪਰ ਅਜੇ ਵੀ ਕੈਨੇਡਾ ਕਿਸੇ ਵੀ ਤਰੀਕੇ ਦਾ ਰਿਸਕ ਲੈਣ ਨੂੰ ਤਿਆਰ ਨਹੀਂ ਹੈ। ਕੈਨੇਡਾ US ਬਾਰਡਰ ਦੇ ਬਾਰੇ ਅਪਡੇਟ ਸਾਹਮਣੇ ਆਈ ਹੈ। ਕੈਨੇਡਾ ਫਿਲਹਾਲ ਬਾਰਡਰ ਨੂੰ ਨਹੀਂ ਖੋਲੇਗਾ, ਜਿਸ ਦਾ ਮਤਲਬ ਹੈ ਕਿ ਕੈਨੇਡਾ US ਬਾਰਡਰ 21 ਫਰਵਰੀ ਤੱਕ ਬੰਦ ਰਹੇਗਾ। ਇਸ ਦੀ ਜਾਣਕਾਰੀ ਖੁਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਸਾਂਝੀ ਕੀਤੀ ਗਈ ਹੈ। ਟਰੂਡੋ ਨੇ ਕਿਹਾ ਕਿ ਕੋਵਿਡ ਮਾਮਲਿਆਂ ਨੂੰ ਕਾਬੂ ਵਿੱਚ ਕਰਨ ਦੇ ਲਈ ਅਜਿਹਾ ਕਦਮ ਚੁੱਕਿਆ ਗਿਆ। ਬਾਰਡਰ ਨੂੰ ਬੰਦ ਰੱਖਣ ਦੇ ਨਾਲ ਦੋਹਾਂ ਪਾਸਿਆਂ ਦੇ ਲੋਕਾਂ ਨੂੰ ਵਾਇਰਸ ਤੋਂ ਸੁਰੱਖਿਅਤ ਰੱਖਿਆ ਜਾਵੇਗਾ। ਦੱਸ ਦਈਏ ਕਿ ਮਾਰਚ ਮਹੀਨੇ ਤੋਂ ਹੀ COVID-19 ਦੇ ਚੱਲਦਿਆਂ ਇਸ ਬਾਰਡਰ ਨੂੰ ਬੰਦ ਕੀਤਾ ਗਿਆ। ਹਰ ਮਹੀਨੇ ਦੋਹਾਂ ਪਾਸਿਆਂ ਦੇ ਅਧਿਕਾਰੀਆਂ ਵੱਲੋਂ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ, ਜਾਣੀ ਕਿ ਮੀਟਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਹਾਲਾਤਾਂ ਨੂੰ ਦੇਖਦਿਆਂ ਫੈਸਲਾ ਕੀਤਾ ਜਾਂਦਾ ਹੈ ਕਿ ਬਾਰਡਰ ਨੂੰ ਖੋਲ੍ਹਣਾ ਹੈ ਜਾਂ ਫਿਰ ਬੰਦ ਰੱਖਿਆ ਜਾਵੇਗਾ। ਇਸ ਵਾਰ ਵੀ ਇਹੀ ਫੈਸਲਾ ਕੀਤਾ ਗਿਆ ਕਿ ਅਗਲੇ 30 ਦਿਨਾਂ ਦੇ ਲਈ ਇਸ ਬਾਰਡਰ ਨੂੰ ਬੰਦ ਰੱਖਿਆ ਜਾਵੇਗਾ। ਇਸ ਤੋਂ ਪਹਿਲਾਂ ਅਮਰੀਕਾ ਵਾਲੇ ਪਾਸਿਓਂ ਜ਼ਰੂਰ ਕੋਸ਼ਿਸ਼ ਹੋ ਚੁੱਕੀ ਹੈ ਕਿ ਇਸ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ, ਪਰ ਕੈਨੇਡਾ ਅਜੇ ਵੀ ਕਿਸੇ ਤਰੀਕੇ ਦਾ ਰਿਸਕ ਨਹੀਂ ਲੈਣਾ ਚਾਹੁੰਦਾ। ਅਮਰੀਕਾ ਦੇ ਵਿੱਚ ਜਿਸ ਤਰ੍ਹਾਂ COVID-19 ਦਾ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ, ਅਜਿਹੇ ਦੇ ਵਿੱਚ ਕੈਨੇਡਾ ਨਹੀਂ ਚਾਹੁੰਦਾ ਕਿ ਇਸ ਦਾ ਫੈਲਾਅ ਇੱਥੇ ਵੀ ਹੋਵੇ। ਦੱਸੀਏ ਕਿ ਨਾਨ ਐਸੈਂਸ਼ੀਅਲ ਦੇ ਲਈ ਬਾਰਡਰ ਨੂੰ ਬੰਦ ਕੀਤਾ ਗਿਆ ਹੈ। ਜ਼ਰੂਰੀ ਆਵਾਜਾਈ ਦੇ ਲਈ ਬਾਰਡਰ ਤੋਂ ਪਾਰ ਆਇਆ ਜਾ ਸਕਦਾ ਹੈ। ਜਿਹੜਾ ਵੀ ਪਰਮਿਸ਼ਨ ਲੈ ਕੇ ਇਸ ਬਾਰਡਰ ਦੇ ਰਾਹੀਂ ਕੈਨੇਡਾ ਦਾਖਲ ਹੁੰਦਾ ਹੈ ਤਾਂ ਉਸ ਨੂੰ 14 ਦਿਨਾਂ ਦੇ ਲਈ ਕੁਆਰੰਟੀਨ ਕਰਨਾ ਪੈਂਦਾ ਹੈ। ਪਰ ਫਿਲਹਾਲ ਬਾਰਡਰ ਦੇ ਬਾਰੇ ਇਹੀ ਫੈਸਲਾ ਲਿਆ ਗਿਆ ਹੈ ਕਿ ਅਗਲੇ 30 ਦਿਨਾਂ ਦੇ ਲਈ ਜਾਣੀ 21 ਫਰਵਰੀ ਤੱਕ ਇਸ ਨੂੰ ਬੰਦ ਰੱਖਿਆ ਜਾਵੇਗਾ। Our focus since the start of this pandemic has been protecting you and your family, whether by procuring vaccines or by bringing in strict travel and border measures. Our priority is your safety. This morning, I can confirm that Canada will extend by another 30 days
until February 21st the border measures that are currently in place with the United States. This is an important decision and one that will keep people on both sides of the border safe. Things are really tough right now, and we all want this pandemic to be behind us. There have been a lot of things you've missed out on or given up. But what will define this pandemic isn't what we couldn't do. It's what we could do and what we did do. Your parents and grandparents need you to help keep them safe. Our frontline workers and hospital staff need you to do your part so ICUs don't get overwhelmed. Even small actions can make a huge difference, like wearing a mask or downloading and using COVID Alert. Canada has now hit over 6 million downloads of the app. That's great, so let's keep going. Of course, not everything you can do to help will be easy. It won't be easy when you say no to a friend who wants to get together, or when you cancel a vacation south, but it'll be worth it. As we deal with this second wave, our government will continue to support the provinces and territories with rapid tests and other tools needed to keep Canadians safe. Already, we've sent over 14 million rapid test kits to the provinces and territories, with more on the way. It's by working together that we will get through this crisis. This is the time to have each other's backs and to support the leadership communities need. ओंटारियो ਦੇ ਵਿੱਚ ਦੂਸਰੀ ਸਟੇਟ ਆਫ ਐਮਰਜੈਂਸੀ ਲਗਾਈ ਗਈ ਹੈ। ਇਸ ਦਾ ਐਲਾਨ ਖੁਦ ਪ੍ਰੀਮੀਅਰ ਡਗ ਫੋਰਡ ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ 28 ਦਿਨਾਂ ਤੱਕ ਇਹ ਜਾਰੀ ਰਹੇਗੀ, ਜਿਸ ਦੀ ਸ਼ੁਰੂਆਤ ਵੀਰਵਾਰ ਤੋਂ ਹੋਵੇਗੀ। ਜੋ ਲੋਕ ਕਿਸੇ ਸਮਾਨ ਦੇ ਲਈ ਜ਼ਰੂਰਤ ਦੇ ਲਈ ਬਾਹਰ ਜਾਣਾ ਚਾਹੁੰਦੇ ਨੇ, ਜਾਨੀ ਗਰੋਸਰੀ ਲੈਣ ਦੇ ਵਾਸਤੇ ਜਾਂ ਫਿਰ ਉਹਨਾਂ ਦੀ ਕੋਈ ਮੈਡੀਕਲ ਅਪਾਇੰਟਮੈਂਟ ਹੈ, ਤਾਂ ਹੀ ਉਹ ਘਰਾਂ ਤੋਂ ਬਾਹਰ ਜਾ ਸਕਦੇ ਨੇ, ਨਹੀਂ ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਜਾਨੀ ਕਿ ਸਟੇ ਐਟ ਹੋਮ ਦਾ ਆਰਡਰ ਦਿੱਤਾ ਗਿਆ ਹੈ। ਓਂਟਾਰੀਓ ਦੇ ਵਿੱਚ ਸੈਕਿੰਡ ਸਟੇਟ ਆਫ ਐਮਰਜੈਂਸੀ ਦਾ ਐਲਾਨ ਕੀਤਾ ਗਿਆ ਹੈ। ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਇਹ ਸਟੇਟ ਆਫ ਐਮਰਜੈਂਸੀ 28 ਦਿਨਾਂ ਤੱਕ ਜਾਰੀ ਰਹੇਗੀ। ਇਸ ਦੀ ਸ਼ੁਰੂਆਤ ਵੀਰਵਾਰ ਤੋਂ ਹੋਣ ਜਾ ਰਹੀ ਹੈ। ਘਰੋਂ ਬਾਹਰ ਗਰੋਸਰੀ ਜਾਂ ਫਿਰ ਮੈਡੀਕਲ ਅਪਾਇੰਟਮੈਂਟ ਲਈ ਹੀ ਜਾਣ ਦੀ ਇਜਾਜ਼ਤ ਹੋਵੇਗੀ। Effective immediately, Ontario is declaring a state of emergency. We expect this to remain in place for at least 28 days. Further, I'm issuing a stay-at-home order effective Thursday at 12:01 a.m. Under this order, everyone must stay home and only go out for essential trips to pick up groceries or go to medical appointments. Based on the advice from the Chief Medical Officer of Health, schools in Windsor-Essex, Peel, Toronto, York, and Hamilton will remain closed for in-person learning until February the 10th. By January 20th, the Chief Medical Officer of Health will provide recommendations for the remaining regions. As I've said from the beginning, when it comes to our children, I will not take any unnecessary risks. Folks, there will be soon some really dark days ahead, some turbulent waters, but we will get through this. The Ontario spirit has lifted us through worse. The people of Ontario have battled through worse. I know this time will be no different. No more than ever, I need you to do your part. Stay home, save lives, protect our healthcare system. The system is on the brink of collapse. ਕੈਨੇਡਾ ਵੱਲੋਂ ਫਾਈਜ਼ਰ ਦੇ ਨਾਲ 20 ਮਿਲੀਅਨ ਹੋਰ ਡੋਜ਼ਸ ਦੀ ਡੀਲ ਕੀਤੀ ਗਈ ਹੈ, ਜਿਸ ਦੇ ਨਾਲ 2021 ਦੇ ਵਿੱਚ ਕੈਨੇਡਾ ਅੰਦਰ 80 ਮਿਲੀਅਨ ਦੇ ਕਰੀਬ ਡੋਜ਼ਸ ਪਹੁੰਚਣਗੀਆਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਦੇ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਕਿਹਾ ਹੈ ਕਿ 20 ਮਿਲੀਅਨ ਡੋਜ਼ਸ ਦਾ ਜੋ ਉਹਨਾਂ ਵੱਲੋਂ ਕਰਾਰ ਹੈ ਉਹ ਕੀਤਾ ਗਿਆ ਹੈ ਫਾਈਜ਼ਰ ਟੀਕੇ ਦੇ ਨਾਲ, ਤੇ 20 ਮਿਲੀਅਨ ਡੋਜ਼ਸ ਦਾ ਕਰਾਰ ਉਹਨਾਂ ਵੱਲੋਂ ਮੋਡਰਨਾ ਵੈਕਸੀਨ ਦੇ ਨਾਲ ਵੀ ਕੀਤਾ ਗਿਆ ਹੈ। ਕੈਨੇਡਾ ਨੇ ਫਾਈਜ਼ਰ ਵੈਕਸੀਨ ਦੇ ਨਾਲ 20 ਮਿਲੀਅਨ ਕੋਵਿਡ ਡੋਜ਼ਸ ਦਾ ਇੱਕ ਹੋਰ ਐਗਰੀਮੈਂਟ ਕੀਤਾ ਹੈ। ਇਸ ਐਗਰੀਮੈਂਟ ਦੇ ਤਹਿਤ 2021 ਤੱਕ ਕੈਨੇਡਾ ਕੋਲ 80 ਮਿਲੀਅਨ ਵੈਕਸੀਨ ਡੋਜ਼ਸ ਆਉਣਗੀਆਂ। ਇਸ ਦੀ ਜਾਣਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ। ਉਹਨਾਂ ਕਿਹਾ ਕਿ ਸੈਪਟੈਂਬਰ ਤੱਕ ਸਾਡਾ ਹਰ ਉਸ ਕੈਨੇਡੀਅਨ ਨੂੰ ਵੈਕਸੀਨ ਪਹੁੰਚਾਉਣ ਦਾ ਟੀਚਾ ਹੈ ਜਿਸ ਨੂੰ ਇਸ ਦੀ ਜ਼ਰੂਰਤ ਹੈ।
ਕੈਨੇਡਾ 40 ਮਿਲੀਅਨ ਡੋਜ਼ਸ ਫਾਈਜ਼ਰ ਬਾਇਓਟੈਕ ਤੋਂ ਖਰੀਦੇਗਾ ਅਤੇ 40 ਮਿਲੀਅਨ ਡੋਜ਼ਸ ਮੋਡਰਨਾ ਤੋਂ। 20 ਮਿਲੀਅਨ ਡੋਜ਼ਸ ਫਾਈਜ਼ਰ ਬਾਇਓਟੈਕ ਦੀਆਂ ਕੈਨੇਡਾ ਅਪ੍ਰੈਲ ਜਾਂ ਮਈ ਤੱਕ ਪਹੁੰਚ ਜਾਣਗੀਆਂ। ਇਸ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਮੌਕੇ ਦੇ ਉੱਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਹੋਰ ਕੀ ਕਿਹਾ ਗਿਆ, ਆਓ ਸੁਣਦੇ ਹਾਂ। I want to start today with news about changes to our Liberal cabinet team. This morning, Navdeep Bains announced that he'll be stepping down as Minister of Innovation, Science and Industry to spend more time with his family. He will continue to serve as Member of Parliament for Mississauga-Malton and will, of course, remain a key member of our Liberal team. Over the past 5 years, Nav has worked tirelessly to build a better Canada for everyone. Look no further than the program he worked on this spring to help businesses retool to make life-saving personal protective equipment. Before the pandemic, Canada produced about 1% of the domestic PPE we used. By the fall, almost half of the PPE Canada was buying was from domestic companies. NAV's work helped create thousands of jobs and support promising small businesses. He led the way with investments in cutting-edge Canadian science and in local economic growth with the innovation superclusters. He did all this while being a strong advocate for his community. So a few days ago, Nav called me up to ask to go for a walk in the snow. And I think we all know what that means in politics, so I was a little trepidatious about it, and I was busy coming up with all sorts of arguments as to why we should continue to work together the way we have been. And as we walked around the grounds of Rideau Hall, physically distanced with masks on, it became very clear that this was the right decision for him, for his family. He's been in this a long time. He was already well into politics when I got my start way back in 2006, 2007, and was a great friend to me throughout the entire time. He's continuing as MP. He's not going anywhere. But we will miss him around the cabinet table for all the insight, all the wisdom, and all the strength he brings. I also, of course, want to thank Brahm, Nanki and Kirpa for having shared him with us for all these years. His service has been extraordinary, and I know we're going to miss him, but you're going to miss him less, the three of you. ਸੈਂਟੀਆਗੋ ਦੇ ਜ਼ੂ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਥੇ ਮੌਜੂਦ ਗੋਰੀਲੇ ਕੋਵਿਡ-19 ਪੋਜ਼ਿਟਿਵ ਪਾਏ ਗਏ ਹਨ। 8 ਗੋਰੀਲੇ ਇਸ ਵਾਇਰਸ ਦਾ ਸ਼ਿਕਾਰ ਹੋਏ ਹਨ। ਜਾਣਕਾਰੀ ਸਾਂਝੀ ਕੀਤੀ ਗਈ ਹੈ ਜ਼ੂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ। ਉਹਨਾਂ ਨੇ ਕਿਹਾ ਕਿ ਜੋ ਹਿਊਮਨ ਹੈਂਡਲਰ ਸੀ ਉਸ ਦੇ ਸੰਪਰਕ ਵਿੱਚ ਇਹ ਆਏ ਨੇ। ਇਹਨਾਂ ਦੀ ਹਾਲਤ ਫਿਲਹਾਲ ਠੀਕ ਦੱਸੀ ਜਾ ਰਹੀ ਹੈ। ਕੁਆਰੰਟੀਨ ਇਹਨਾਂ ਨੂੰ ਕੀਤਾ ਗਿਆ ਹੈ। ਠੀਕ ਤਰ੍ਹਾਂ ਦੇ ਨਾਲ ਖਾ ਪੀ ਵੀ ਰਹੇ ਹਨ। ਦੱਸ ਦਈਏ ਕਿ ਜਾਨਵਰਾਂ ਦੇ ਵਿੱਚ ਕਰੋਨਾ ਵਾਇਰਸ ਦੀ ਪੁਸ਼ਟੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਚੁੱਕੇ ਹਨ। ਸੈਨ ਡਿਆਗੋ ਦੇ ਜ਼ੂ ਦੇ ਵਿੱਚ ਗੋਰੀਲਾਸ ਕੋਵਿਡ-19 ਵਾਇਰਸ ਦਾ ਸ਼ਿਕਾਰ ਹੋਏ ਹਨ। ਕੋਵਿਡ ਪੋਜ਼ਿਟਿਵ ਹਿਊਮਨ ਹੈਂਡਲਰ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਇੱਥੋਂ ਦੇ ਜ਼ੂ ਦੇ 8 ਗੋਰੀਲੇ ਕਰੋਨਾ ਵਾਇਰਸ ਦਾ ਸ਼ਿਕਾਰ ਹੋਏ ਹਨ। ਇਸ ਜ਼ੂ ਦੇ ਵਿੱਚ ਇਸ ਤਰ੍ਹਾਂ ਦਾ ਇਹ ਪਹਿਲਾ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਦੇ ਵਿੱਚ 3 ਗੋਰੀਲਾਸ ਨੂੰ ਖੰਘ ਵਰਗੇ ਸਿੰਪਟਮਸ ਪਾਏ ਗਏ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਛੇਤੀ ਰਿਕਵਰ ਹੋ ਜਾਣਗੇ। ਜਾਣਕਾਰੀ ਮੁਤਾਬਕ 2 ਗੋਰੀਲਾਸ ਨੂੰ ਪਹਿਲਾਂ ਖੰਘ ਸੀ, ਪਰ 2 ਦਿਨ ਦੇ ਬਾਅਦ ਹੀ ਉਹਨਾਂ ਨੂੰ ਵਾਇਰਸ ਦੀ ਪੁਸ਼ਟੀ ਹੋਈ ਹੈ। ਇਸ ਦੀ ਜਾਣਕਾਰੀ ਜ਼ੂ ਦੇ ਸਪੋਕਸਮੈਨ ਐਂਡਰਿਓ ਜੇਮਸ ਵੱਲੋਂ ਸਾਂਝੀ ਕੀਤੀ ਗਈ ਹੈ। ਸੋਮਵਾਰ ਨੂੰ ਇਹਨਾਂ ਗੋਰੀਲਾਸ ਦੇ ਵਿੱਚ ਵਾਇਰਸ ਦੀ ਪੁਸ਼ਟੀ ਹੋਈ। ਇਹ ਪੁਸ਼ਟੀ US ਡਿਪਾਰਟਮੈਂਟ ਆਫ ਐਗਰੀਕਲਚਰ ਨੇ ਕੀਤੀ ਹੈ। ਸੈਨ ਡਿਆਗੋ ਸਫਾਰੀ ਪਾਰਕ ਦੀ ਐਗਜ਼ੀਕਿਊਟਿਵ ਡਾਇਰੈਕਟਰ ਲੀਜ਼ਾ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਗੋਰੀਲਾਸ ਨੂੰ ਖੰਘ ਹੈ, ਪਰ ਇਸ ਤੋਂ ਇਲਾਵਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਇਹਨਾਂ ਨੂੰ ਕੁਆਰੰਟੀਨ ਕੀਤਾ ਗਿਆ ਹੈ। ਇਹ ਚੰਗੇ ਤਰੀਕੇ ਦੇ ਨਾਲ ਖਾ ਪੀ ਰਹੇ ਹਨ। ਇਹ ਜੋ ਗੋਰੀਲਾਸ ਵਾਇਰਸ ਦੀ ਲਪੇਟ ਵਿੱਚ ਆਏ ਹਨ, ਇਹਨਾਂ ਵਿੱਚੋਂ 5 ਫੀਮੇਲ ਅਤੇ 3 ਮੇਲ ਹਨ। ਦੱਸੀਏ ਕਿ ਜਾਨਵਰਾਂ ਦੇ ਵਿੱਚ ਕੋਵਿਡ-19 ਵਾਇਰਸ ਦੀ ਪੁਸ਼ਟੀ ਹੋਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਚੁੱਕੇ ਹਨ ਅਤੇ ਹੁਣ ਸੈਨ ਡਿਆਗੋ ਦੇ ਵਿੱਚ ਇਹ ਮਾਮਲਾ ਪਾਇਆ ਗਿਆ ਹੈ, ਜਿੱਥੇ ਗੋਰੀਲਾਸ ਇਸ ਵਾਇਰਸ ਦਾ ਸ਼ਿਕਾਰ ਹੋਏ ਨੇ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ ਦੇ ਸਹੁੰ ਚੁੱਕ ਸਮਾਗਮ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਅਜਿਹੇ ਵਿੱਚ ਜੋ ਕੁਝ ਦਿਨ ਪਹਿਲਾਂ ਅਮਰੀਕਾ ਦੇ ਵਿੱਚ ਹਿੰਸਾ ਹੋਈ ਹੈ, ਉਸ ਨੂੰ ਦੇਖਦਿਆਂ ਐਮਰਜੈਂਸੀ ਵਾਸ਼ਿੰਗਟਨ ਦੇ ਵਿੱਚ ਲਗਾ ਦਿੱਤੀ ਗਈ ਹੈ। ਇਹ ਐਮਰਜੈਂਸੀ 20 ਜਨਵਰੀ ਤੱਕ ਲੱਗੀ ਰਹੇਗੀ। ਸੋ ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਇੱਥੇ ਕੀਤੇ ਗਏ ਨੇ, ਦੱਸਾਂਗੇ ਇਸ ਖਬਰ ਦੇ ਵਿੱਚ।
ਵਾਸ਼ਿੰਗਟਨ ਦੇ ਵਿੱਚ 24 ਜਨਵਰੀ ਤੱਕ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ। ਇਹ ਕਦਮ ਇਸ ਕਰਕੇ ਚੁੱਕਿਆ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਅਣਸੁਖਾਵੀਂ ਘਟਨਾ ਤੋਂ ਬਚਾ ਰਵੇ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ 20 ਜਨਵਰੀ ਨੂੰ ਆਪਣਾ ਅਹੁਦਾ ਸੰਭਾਲਣ ਵਾਲੇ ਹਨ। ਇਸ ਤੋਂ ਪਹਿਲਾਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਇਸ ਖਦਸ਼ੇ ਨੂੰ ਦੇਖਦੇ ਹੋਏ ਵਾਸ਼ਿੰਗਟਨ ਦੇ ਵਿੱਚ 24 ਜਨਵਰੀ ਤੱਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਵਾਈਟ ਹਾਊਸ ਵੱਲੋਂ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ, ਜਾਣੀ ਕਿ ਖਦਸ਼ਾ ਪ੍ਰਗਟ ਕੀਤਾ ਗਿਆ ਹੈ। ਇਸ ਪ੍ਰੈਸ ਨੋਟ ਦੇ ਵਿੱਚ ਲਿਖਿਆ ਗਿਆ ਹੈ ਕਿ ਬਾਈਡਨ ਦੇ 20 ਜਨਵਰੀ ਨੂੰ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਕੋਈ ਹਿੰਸਾ ਦੇ ਖਤਰੇ ਨੂੰ ਦੇਖਦੇ ਹੋਏ ਵਾਸ਼ਿੰਗਟਨ ਦੇ ਵਿੱਚ 11 ਜਨਵਰੀ ਤੋਂ 24 ਜਨਵਰੀ ਤੱਕ ਐਮਰਜੈਂਸੀ ਲਗਾਈ ਜਾ ਰਹੀ ਹੈ। ਮੀਡੀਆ ਦੀਆਂ ਰਿਪੋਰਟਾਂ ਦੇ ਮੁਤਾਬਕ FBI ਨੇ ਜੋ ਬਾਈਡਨ ਨੂੰ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਸੰਸਦ ਭਵਨ ਜਾਣੀ ਕਿ ਕੈਪੀਟੋਲ ਬਿਲਡਿੰਗ ਸਣੇ ਸਾਰੇ 20 ਸੂਬਿਆਂ ਦੇ ਵਿੱਚ ਹਥਿਆਰਾਂ ਸਣੇ ਹਿੰਸਾ ਦੇ ਖਤਰੇ ਨੂੰ ਲੈ ਕੇ ਚੇਤਾਵਨੀ ਦਿੱਤੀ ਹੈ। ਵਾਸ਼ਿੰਗਟਨ ਦੇ ਵਿੱਚ ਬੁੱਧਵਾਰ ਤੋਂ ਤਾਲਾਬੰਦੀ ਲਾਗੂ ਕੀਤੀ ਜਾਵੇਗੀ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ ਦੇ ਸਹੁੰ ਚੁੱਕ ਸਮਾਗਮ ਦੇ ਲਈ ਨਿਊਯਾਰਕ ਪੁਲਿਸ ਵਿਭਾਗ ਘੱਟੋ-ਘੱਟ 200 ਅਧਿਕਾਰੀਆਂ ਨੂੰ ਭੇਜ ਰਿਹਾ ਹੈ। ਵਾਸ਼ਿੰਗਟਨ ਪੁਲਿਸ ਅਧਿਕਾਰੀਆਂ ਅਨੁਸਾਰ ਮੈਟਰੋਪੋਲੀਟਨ ਪੁਲਿਸ ਵਿਭਾਗ ਦੀ ਬੇਨਤੀ ਤੋਂ ਬਾਅਦ ਪੁਲਿਸ ਅਧਿਕਾਰੀਆਂ ਦਾ ਇਹ ਦਸਤਾ ਬਾਈਡਨ ਦੇ ਰਸਤੇ ਨੂੰ ਸੁਰੱਖਿਅਤ ਕਰਨ ਦੇ ਲਈ ਸਹਾਇਤਾ ਕਰੇਗਾ। ਇਸ ਵਾਰ ਦਾ ਇਹ ਸਮਾਗਮ ਕੋਵਿਡ-19 ਵਾਇਰਸ ਦੇ ਕਾਰਨ ਆਮ ਨਾਲੋਂ ਬਹੁਤ ਛੋਟਾ ਹੋਵੇਗਾ। ਇਸ ਸੰਬੰਧੀ ਬਾਈਡਨ ਨੇ ਵੀ ਆਪਣੇ ਸਮਰਥਕਾਂ ਨੂੰ ਅਪੀਲ ਕੀਤੀ ਸੀ ਕਿ ਉਹ ਇਸ ਦੌਰਾਨ DC ਦੀ ਯਾਤਰਾ ਤੋਂ ਗੁਰੇਜ਼ ਕਰਨ ਅਤੇ ਵਾਸ਼ਿੰਗਟਨ DC ਦੇ ਮੇਅਰ ਮੁਰੀਅਲ ਬਾਊਸਰ ਨੇ ਵੀ ਫੈਡਰਲ ਅਧਿਕਾਰੀਆਂ ਨੂੰ ਇਸ ਸਮਾਗਮ ਤੋਂ ਪਹਿਲਾਂ ਸੁਰੱਖਿਆ ਅਤੇ ਪੁਖਤਾ ਇੰਤਜ਼ਾਮ ਕਰਨ ਦੇ ਲਈ ਕਿਹਾ ਹੈ। ਕਿਬੈਕ ਤੋਂ ਇੱਕ ਬੇहद ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਹਸਪਤਾਲਾਂ ਦੇ ਵਿੱਚ ਅਜਿਹੀ ਹਾਲਤ ਬਣ ਗਈ ਹੈ ਕਿ ਪ੍ਰੀਮੀਅਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹ ਦਿਨ ਦੂਰ ਨਹੀਂ ਕਿ ਜਿਹੜੇ ਡਾਕਟਰਸ ਨੇ, ਨਰਸ ਨੇ, ਉਹਨਾਂ ਨੂੰ ਇਹ ਚੁਣਨਾ ਪਵੇਗਾ ਕਿ ਜੋ ICU ਦੇ ਵਿੱਚ ਮਰੀਜ਼ ਨੇ ਉਹਨਾਂ ਵਿੱਚੋਂ ਕਿਸ ਨੂੰ ਬਚਾਉਣਾ ਹੈ ਤੇ ਕਿਸ ਨੂੰ ਮਾਰਨਾ ਹੈ। ਉਹਨਾਂ ਕਿਹਾ ਕਿ ਸਥਿਤੀ ਅਜਿਹੀ ਬਣ ਚੁੱਕੀ ਹੈ ਕਿ ਹੋ ਸਕਦਾ ਹੈ ਕਿ ਜੋ ICU ਦੇ ਵਿੱਚ ਮਰੀਜ਼ ਨੇ ਉਹਨਾਂ ਨੂੰ ਮਾਰਨਾ ਪਵੇ। ਕੈਨੇਡਾ ਦੇ ਇੱਕ ਪ੍ਰੋਵਿੰਸ ਤੋਂ ਬੇहद ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੰਨੇ ਨਾਜ਼ੁਕ ਹਾਲਾਤ ਬਣ ਗਏ ਨੇ ਕਿ ਕਈ ICU ਦੇ ਵਿੱਚ ਜਿਹੜੇ ਮਰੀਜ਼ ਨੇ ਉਹਨਾਂ ਨੂੰ ਮਾਰਨਾ ਪੈ ਸਕਦਾ ਹੈ। ਜੀ ਹਾਂ, ਕੈਨੇਡਾ ਦੇ ਕਿਊਬੈਕ ਦੇ ਵਿੱਚ ਲੋਕਾਂ ਨੂੰ ਕਰੋਨਾ ਵਾਇਰਸ ਪੈਂਡੇਮਿਕ ਦੇ ਕਾਰਨ ਸਭ ਤੋਂ ਜ਼ਿਆਦਾ ਖਰਾਬ ਦਿਨਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪ੍ਰੋਵਿੰਸ ਦੇ ਪ੍ਰੀਮੀਅਰ ਨੇ ਵੱਡੀ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਕਿਹਾ ਕਿ ਮੌਂਟਰੀਅਲ ਦੇ ਹਸਪਤਾਲਾਂ ਦੇ ਵਿੱਚ ਹਾਲਾਤ ਇਹ ਬਣ ਗਏ ਨੇ ਜਦੋਂ ਡਾਕਟਰ ਅਤੇ ਨਰਸਾਂ ਨੂੰ ਇਹ ਚੁਣਨਾ ਪੈ ਸਕਦਾ ਹੈ ਕਿ ਕਿਹੜੇ ਲੋਕਾਂ ਨੂੰ ਮਰਨ ਦਿੱਤਾ ਜਾਵੇ ਅਤੇ ਕਿਹਨਾਂ ਨੂੰ ਬਚਾਇਆ ਜਾਵੇ। ਉਹਨਾਂ ਕਿਹਾ ਕਿ ਹਾਲਾਤ ਇਹ ਬਣ ਗਏ ਹਨ ਕਿ ਨਾ ਬਚਣ ਵਾਲੇ ICU ਮਰੀਜ਼ਾਂ ਨੂੰ ਵੈਂਟੀਲੇਟਰ ਤੋਂ ਹਟਾਇਆ ਜਾ ਸਕਦਾ ਹੈ ਤਾਂ ਜੋ ਕਿਸੇ ਦੂਜੇ ਦੀ ਜਾਨ ਬਚਾਈ ਜਾ ਸਕੇ। ਪ੍ਰੀਮੀਅਰ ਨੇ ਕਿਹਾ ਕਿ ਇਕੱਠ ਕਰਨ ਤੋਂ ਬਚੋ, ਖਾਸ ਕਰ ਵੱਡੀ ਉਮਰ ਦੇ ਜਿਹੜੇ ਲੋਕ ਨੇ ਉਹ ਇਸ ਸਭ ਤੋਂ ਪਰਹੇਜ਼ ਕਰਨ, ਕਿਉਂਕਿ ਇਸ ਚੀਜ਼ ਦੀ ਸੰਭਾਵਨਾ ਜ਼ਿਆਦਾ ਹੈ ਕਿ ਵੱਡੀ ਉਮਰ ਦੇ ਲੋਕ ਹਸਪਤਾਲ ਦੇ ਵਿੱਚ ਭਰਤੀ ਹੋ ਸਕਦੇ ਹਨ। ਉਹਨਾਂ ਕਿਹਾ ਕਿ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੈ, ਖਾਸ ਕਰ ਗ੍ਰੇਟਰ ਮੌਂਟਰੀਅਲ ਖੇਤਰ ਦੇ ਵਿੱਚ। ਕੋਵਿਡ-19 ਦੀ ਜੋ ਉਹਨਾਂ ਵੱਲੋਂ ਤਾਜ਼ਾ ਅਪਡੇਟ ਸਾਂਝੀ ਕੀਤੀ ਗਈ ਹੈ, ਇਸ ਗੱਲ ਦਾ ਪ੍ਰਗਟਾਵਾ ਉਹਨਾਂ ਨੇ ਇਸ ਦੇ ਵਿੱਚ ਕੀਤਾ। ਉਹਨਾਂ ਕਿਹਾ ਕਿ ਸਾਡੇ ਐਮਰਜੈਂਸੀ ਵਾਰਡਾਂ ਦੇ ਉੱਪਰ ਦਬਾਅ ਹੈ, ਸਰਜਰੀਆਂ ਨੂੰ ਮੁਲਤਵੀ ਕਰਨਾ ਪਵੇਗਾ। ਮੈਂ ਜਾਣਦਾ ਹਾਂ ਕਿ ਲੋਕ ਇਸ ਨੂੰ ਜ਼ਰੂਰ ਸਮਝਣਗੇ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਅਜਿਹੇ 'ਚ ਹਸਪਤਾਲਾਂ ਵਿੱਚ ਖਾਲੀ ਜਗ੍ਹਾ ਨਹੀਂ ਹੈ। ਹਾਲਾਤ ਉਸ ਮੋੜ ਤੇ ਹਨ ਜਿੱਥੇ ਮੌਂਟਰੀਅਲ ਹਸਪਤਾਲ ਦੇ ਸਟਾਫ ਨੂੰ ਭਿਆਨਕ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਹੋ ਸਕਦਾ ਹੈ ਜਲਦ ਹੀ ਡਾਕਟਰਾਂ ਨੂੰ ਇਹ ਚੁਣਨਾ ਪਵੇ ਕਿ ICU ਦੇ ਵਿੱਚ ਦਾਖਲ ਮਰੀਜ਼ਾਂ ਵਿੱਚੋਂ ਕਿਸ ਨੂੰ ਬਚਾਇਆ ਜਾਵੇ ਅਤੇ ਕਿਹੜਿਆਂ ਨੂੰ ਮਰਨ ਦਿੱਤਾ ਜਾਵੇ। I want to say that I was very impressed to see the solidarity of Quebecers who massively respected the curfew this weekend. Thank you. I would also like to thank police officers for their work. We asked them to give fewer warnings, but more fines. We cannot accept that a few irresponsible people put the population at risk. And when I say at risk, I'm thinking about the situation in our hospitals. The situation is critical, especially in the Montreal region. The first reason for continuing all our efforts is to help our health workers. The other main reason is to reduce the number of deaths. We need to protect our vulnerable people, especially those over 65. They represent 80% of hospitalization and 95% of deaths.
I ask Quebecers to limit their contacts with them as much as possible. We're in the last miles of our marathon. Now it's not time to give up. We have good news with the vaccine. We're now vaccinated half of the residents in our CHSLD, and we're vaccinating our health workers, so we see the light at the end of the tunnel. But we still need to reduce our contacts with people over 65. I know that Quebecers can stay united and help each other. Thank you for playing as a team. ਬਰੈਂਪਟਨ ਦੇ ਹਾਈਵੇ ਉੱਪਰ ਕੱਲ ਇੱਕ ਹਾਦਸਾ ਵਾਪਰਿਆ ਸੀ। ਸੜਕ ਹਾਦਸੇ ਦੇ ਵਿੱਚ 2 ਵਿਅਕਤੀਆਂ ਦੀ ਮੌਤ ਹੋਈ ਸੀ। ਪੁਲਿਸ ਵੱਲੋਂ ਇਹਨਾਂ ਦੀ ਪਹਿਚਾਣ ਜਨਤਕ ਨਹੀਂ ਕੀਤੀ ਗਈ ਸੀ, ਪਰ ਹੁਣ ਇਹਨਾਂ ਦੇ ਨਾਮ ਪੁਲਿਸ ਵੱਲੋਂ ਪਬਲਿਕ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਹ ਮਰਨ ਵਾਲੇ 2 ਪੰਜਾਬੀ ਹਨ। ਪੁਲਿਸ ਨੇ ਕੱਲ੍ਹ ਇਹ ਜਾਣਕਾਰੀ ਦਿੱਤੀ ਸੀ ਕਿ ਜੋ SUV ਤੇ ਟਰੈਕਟਰ ਟ੍ਰੇਲਰ ਦੇ ਵਿੱਚ ਟੱਕਰ ਹੋਈ, ਕਾਫੀ ਜ਼ਿਆਦਾ ਤੇਜ਼ ਸਪੀਡ ਦੇ ਉੱਪਰ SUV ਕਾਰ ਚੱਲ ਰਹੀ ਸੀ। ਪਿਛਲੇ ਦਿਨ ਜੋ ਬਰੈਂਪਟਨ ਦੇ ਹਾਈਵੇ 401 ਤੇ ਹਾਦਸਾ ਵਾਪਰਿਆ ਸੀ, ਉਸ ਦੇ ਵਿੱਚ ਮਰਨ ਵਾਲਿਆਂ ਦੀ ਪਹਿਚਾਣ ਪੁਲਿਸ ਵੱਲੋਂ ਜਨਤਕ ਕੀਤੀ ਗਈ ਹੈ। ਬਰੈਂਪਟਨ ਦੇ ਵਿੱਚ ਹਾਈਵੇ 401 ਤੇ ਗੋਲਫ ਲਾਈਨ ਅਤੇ ਹਾਈਵੇ 6 ਵਿਚਾਲੇ SUV ਅਤੇ ਟਰੈਕਟਰ ਟ੍ਰੇਲਰ ਦੇ ਵਿੱਚ ਟੱਕਰ ਹੋਈ ਸੀ। ਇਸ ਭਿਆਨਕ ਹਾਦਸੇ ਦੇ ਵਿੱਚ 2 ਪੰਜਾਬੀ ਨੌਜਵਾਨਾਂ ਦੀ ਮੌਤ ਹੋਈ ਹੈ। ਇਹਨਾਂ ਦੇ ਵਿੱਚ ਬਰੈਂਪਟਨ ਦੇ ਗੁਰਪ੍ਰੀਤ ਸਿੰਘ ਅਤੇ ਕੋਲਡਨ ਦੇ ਮੰਨਤ ਸਿੰਘ ਸ਼ਾਮਲ ਹਨ। ਮਰਨ ਵਾਲਿਆਂ 'ਚੋਂ ਇੱਕ ਦੀ ਉਮਰ 20 ਸਾਲ ਤੇ ਦੂਸਰੇ ਦੀ 22 ਸਾਲ ਦੱਸੀ ਗਈ ਹੈ। ਪੁਲਿਸ ਵੱਲੋਂ ਇਹਨਾਂ ਵਿਅਕਤੀਆਂ ਦੀ ਉਮਰ ਤਾਂ ਦੱਸ ਦਿੱਤੀ ਗਈ ਸੀ, ਪਰ ਨਾਮ ਅੱਜ ਜਾਰੀ ਕੀਤੇ ਗਏ ਹਨ। ਪੁਲਿਸ ਨੇ ਦੱਸਿਆ ਕਿ ਵਿਟਨੈਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ SUV ਕਾਫੀ ਜ਼ਿਆਦਾ ਤੇਜ਼ ਸਪੀਡ ਦੇ ਉੱਪਰ ਸੀ ਤੇ ਚਲਾਉਣ ਵਾਲਾ ਇਸ ਨੂੰ ਗਲਤ ਤਰੀਕੇ ਦੇ ਨਾਲ ਚਲਾ ਰਿਹਾ ਸੀ। SUV ਦੇ ਵਿੱਚ 2 ਵਿਅਕਤੀ ਮੌਜੂਦ ਸਨ। ਇਹ ਜਾਣਕਾਰੀ ਪੁਲਿਸ ਵੱਲੋਂ ਪਹਿਲਾਂ ਸਾਂਝੀ ਕੀਤੀ ਗਈ ਸੀ, ਜਿਨ੍ਹਾਂ ਦੀ ਜਾਂਚ ਚਲੀ ਗਈ। ਇਸ ਦੇ ਨਾਲ ਹੀ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਸੀ ਕਿ ਟਰੈਕਟਰ ਟ੍ਰੇਲਰ ਚਲਾਉਣ ਵਾਲੇ ਡਰਾਈਵਰ ਨੂੰ ਕੋਈ ਵੀ ਸੱਟਾਂ ਨਹੀਂ ਆਈਆਂ। ਹਾਦਸਾ ਵਾਪਰਨ ਤੋਂ ਬਾਅਦ ਹਾਈਵੇ 401 ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਦੁਬਾਰਾ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੋਲ੍ਹਿਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੋਲਡਨ ਦੇ ਮੰਨਤ ਸਿੰਘ, ਜਿਸ ਦੀ ਇਸ ਦੇ ਵਿੱਚ ਮੌਤ ਹੋਈ ਹੈ, ਉਹ ਦੀਪ ਖੰਨਾ ਟਰਾਂਸਪੋਰਟ ਦਾ ਇਕਲੌਤਾ ਪੁੱਤ ਸੀ। ਇਸ ਖਬਰ ਦੇ ਨਾਲ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਅਮਰੀਕਾ ਦੇ ਵਿੱਚ ਪਿਛਲੇ ਦਿਨੀ ਜੋ ਹਿੰਸਾ ਭੜਕੀ ਹੈ, ਉਸ ਨੂੰ ਦੇਖਦਿਆਂ ਹੁਣ ਕਈਆਂ ਵੱਲੋਂ ਅਸਤੀਫੇ ਦਿੱਤੇ ਜਾ ਰਹੇ ਹਨ। ਗ੍ਰਹਿ ਵਿਭਾਗ ਦੇ ਮੁਖੀ ਵੱਲੋਂ ਵੀ ਅਸਤੀਫਾ ਜਾਣੀ ਕਿ ਰੈਜ਼ਿਗਨੇਸ਼ਨ ਦਿੱਤਾ ਗਿਆ ਹੈ। ਅਮਰੀਕਾ ਦੇ ਵਿੱਚ ਜੋ ਪਿਛਲੇ ਦਿਨੀ ਹਿੰਸਾ ਵਾਪਰੀ ਹੈ, ਜਿਸ ਤਰ੍ਹਾਂ ਕੈਪੀਟਲ ਹਿੱਲ ਦੇ ਵਿੱਚ ਹਿੰਸਾ ਕੀਤੀ ਗਈ ਹੈ, ਉਸ ਤੋਂ ਬਾਅਦ ਹੁਣ ਅਸਤੀਫਿਆਂ ਦਾ ਦੌਰ ਜਾਰੀ ਹੈ। ਹੋਮਲੈਂਡ ਸਿਕਿਉਰਿਟੀ ਸਕੱਤਰ ਨੇ ਆਪਣਾ ਅਹੁਦਾ ਛੱਡਿਆ ਹੈ ਤੇ ਗ੍ਰਹਿ ਵਿਭਾਗ ਦੇ ਮੁਖੀ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਹੈ। ਗ੍ਰਹਿ ਸੁਰੱਖਿਆ ਵਿਭਾਗ ਦੇ ਕਾਰਜਕਾਰੀ ਮੁਖੀ ਚੈਡ ਵੋਲਫ ਵੱਲੋਂ ਵਿਭਾਗ ਨੂੰ ਇੱਕ ਈਮੇਲ ਭੇਜਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੈਂ ਇਹ ਕਦਮ ਚੁੱਕਦੇ ਹੋਏ ਬੇਹੱਦ ਦੁਖੀ ਹਾਂ, ਕਿਉਂਕਿ ਮੇਰਾ ਇਰਾਦਾ ਇਸ ਪ੍ਰਸ਼ਾਸਨ ਦਾ ਕਾਰਜਕਾਲ ਖਤਮ ਹੋਣ ਤੱਕ ਵਿਭਾਗ ਦੀ ਸੇਵਾ ਕਰਨ ਦਾ ਸੀ। ਦੱਸਦੀਏ ਕਿ ਉਹਨਾਂ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਉਹ 20 ਜਨਵਰੀ ਨੂੰ ਟਰੰਪ ਪ੍ਰਸ਼ਾਸਨ ਦਾ ਕਾਰਜਕਾਲ ਜਾਣੀ ਕਿ ਟੈਨਿਓਰ ਖਤਮ ਹੋਣ ਤੱਕ ਅਹੁਦੇ ਦੇ ਉੱਪਰ ਬਣੇ ਰਹਿਣਗੇ। ਕੈਪੀਟਲ ਬਿਲਡਿੰਗ ਦੇ ਵਿੱਚ ਟਰੰਪ ਸਪੋਰਟਰਸ ਨੇ ਹਮਲਾ ਕੀਤਾ ਸੀ ਤੇ ਹਿੰਸਾ ਕੀਤੀ ਸੀ, ਜਿਸ ਦੇ ਵਿੱਚ ਕੈਪੀਟਲ ਪੁਲਿਸ ਦੇ ਇੱਕ ਅਧਿਕਾਰੀ ਅਤੇ 4 ਹੋਰ ਲੋਕਾਂ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਹੀ ਵੁਲਫ ਵੱਲੋਂ ਇੱਕ ਕਦਮ ਚੁੱਕਿਆ ਗਿਆ। ਦੱਸੀਏ ਕਿ US ਕੈਪੀਟਲ ਹਮਲੇ ਤੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ 20 ਜਨਵਰੀ ਨੂੰ ਹੋਣ ਵਾਲੇ ਸਹੁੰ ਚੁੱਕ ਸਮਾਗਮ ਤੋਂ ਕੁਝ ਦਿਨ ਪਹਿਲਾਂ ਵੁਲਫ ਦੇ ਅਸਤੀਫੇ ਨੇ ਸੁਰੱਖਿਆ ਚਿੰਤਾਵਾਂ ਨੂੰ ਵਧਾ ਦਿੱਤਾ ਹੈ। ਕੈਪੀਟਲ ਹਿੱਲ ਦੇ ਵਿੱਚ ਟਰੰਪ ਸਪੋਰਟਰਸ ਦੀ ਹਿੰਸਾ ਤੋਂ ਤੁਰੰਤ ਬਾਅਦ ਹੀ ਅਮਰੀਕਾ ਦੇ ਰਾਸ਼ਟਰੀ ਸੁਰੱਖਿਆ ਉਪ ਸਲਾਹਕਾਰ ਮੈਟ ਪੋਟਿੰਗਰ, ਪ੍ਰਥਮ ਮਹਿਲਾ ਮੈਲਾਨੀਆ ਟਰੰਪ ਦੀ ਚੀਫ ਆਫ ਸਟਾਫ ਸਟੇਫਨੀ ਗ੍ਰਿਸ਼ਮ, ਵਾਈਟ ਹਾਊਸ ਦੀ ਪ੍ਰੈਸ ਉਪ ਸਕੱਤਰ ਸਾਰਾ ਮੈਥਿਊਜ਼ ਵੀ ਅਸਤੀਫਾ ਦੇ ਚੁੱਕੀ ਹੈ। ਇਨੋਵੇਸ਼ਨ ਤੇ ਸਾਇੰਸ ਮੰਤਰੀ ਨਵਦੀਪ ਬੈਂਸ ਵੱਲੋਂ ਆਪਣੇ ਅਸਤੀਫੇ ਦਾ ਐਲਾਨ ਕੀਤਾ ਗਿਆ। ਆਪਣੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇਹ ਅਸਤੀਫਾ ਉਹਨਾਂ ਦਿਨਾਂ ਦੇ ਵਿੱਚ ਆਇਆ ਜਦੋਂ ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕੈਨੇਡਾ ਦੇ ਵਿੱਚ ਇਸ ਸਾਲ ਚੋਣਾਂ ਹੋ ਸਕਦੀਆਂ ਹਨ। ਨਵਦੀਪ ਬੈਂਸ ਨੇ ਇੱਕ ਸੰਦੇਸ਼ ਜਾਰੀ ਕੀਤਾ, ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਉਹ ਅਗਲੀਆਂ ਚੋਣਾਂ ਜਾਣੀ ਕਿ ਜੋ ਕੈਨੇਡਾ ਦੇ ਵਿੱਚ ਹੁਣ ਚੋਣਾਂ ਹੋਣ ਜਾ ਰਹੀਆਂ ਨੇ, ਉਹ ਨਹੀਂ ਲੜਨਗੇ। ਜੋ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਹੈ, ਇਸ ਦਾ ਤੇ ਸਾਫ਼ ਮਤਲਬ ਇਹੀ ਹੈ ਕਿ ਉਹ ਸਿਆਸਤ ਤੋਂ ਸੰਨਿਆਸ ਲੈਣ ਜਾ ਰਹੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਵੀ ਉਹਨਾਂ ਦੇ ਬਾਰੇ ਵਿੱਚ ਇੱਕ ਪੋਸਟ ਸਾਂਝੀ ਕੀਤੀ ਗਈ ਸੀ। ਨਵਦੀਪ ਬੈਂਸ ਨੇ ਵੀ ਟਵੀਟ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਕਿਹਾ ਸੀ, "ਨੋ ਲੌਂਗਰ ਮਾਈ ਬੌਸ, ਪਰ ਉਹ ਮੇਰੇ ਅਜੇ ਵੀ ਦੋਸਤ ਹਨ।" ਇਨੋਵੇਸ਼ਨ ਐਂਡ ਸਾਇੰਸ ਇੰਡਸਟਰੀ ਮੰਤਰੀ ਨਵਦੀਪ ਬੈਂਸ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਐਲਾਨ ਕੀਤਾ ਕਿ ਉਹ ਅਗਲੀਆਂ ਚੋਣਾਂ ਨਹੀਂ ਲੜਨਗੇ। ਇਸ ਦਾ ਮਤਲਬ ਇਹ ਹੈ ਕਿ ਉਹ ਸਿਆਸਤ ਤੋਂ ਸੰਨਿਆਸ ਲੈਣ ਜਾ ਰਹੇ ਹਨ। ਨਵਦੀਪ ਬੈਂਸ ਟਰੂਡੋ ਦੇ ਕਾਫੀ ਨਜ਼ਦੀਕੀ ਹਨ। ਅਚਾਨਕ ਉਹਨਾਂ ਦੇ ਫੈਸਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ।
ਇਹ ਖਬਰ ਉਦੋਂ ਸਾਹਮਣੇ ਆਈ ਜਦੋਂ ਟਰੂਡੋ ਆਪਣੇ ਕੈਬਨਿਟ ਦੇ ਵਿੱਚ ਫੇਰ ਬਦਲ ਕਰ ਰਹੇ ਹਨ। ਨਵਦੀਪ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਇੱਕ ਪੋਸਟ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਲਿਖਿਆ ਸੀ "No longer my boss, always my friend"। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਬੈਂਸ ਦੇ ਕੈਬਨਿਟ ਦੇ ਵਿੱਚ ਯੋਗਦਾਨ ਬਾਰੇ ਪੋਸਟ ਸਾਂਝੀ ਕੀਤੀ ਹੈ। I hope 2021 is off to a safe and healthier start. I'd like to share some personal news. After 6 elections, I've decided that the 2019 campaign was my last. I've also made the decision to step away as a cabinet minister. As many of you know, family is the most important thing in my life. They have sacrificed so much over the last 17 years. This last year has been hard on families. My daughters, who are in grade 5 and grade 8, have needed me more in the last year, and I've needed them too. It's time for me to put my family first, and I couldn't be happier about it. I'm very grateful for the trust my community has shown me. We are strong, diverse, and vibrant. Representing you has been one of the great privileges of my life. I also want to thank Prime Minister Trudeau for giving me the opportunity to serve Canadians for 5 years as the Minister of Innovation, Science and Industry. It has been a tremendous honor to serve you and this country. Whether it was investing in Canadians' innovation, building their skills, or executing the Made in Canada project, which helped Canadians make personal protective equipment here at home. For me, it has always been about generating opportunities, investing in people, and creating jobs. As I think about this journey, there's so many people to thank. The terrific volunteers, the excellent nonpartisan public servants, and finally, my fantastic staff. Each of you have worked around the clock for a stronger Canada. Quand je pense à ce que nous avons réussi ensemble, j'aimerais remercier les bénévoles, les excellents travailleurs et travailleuses de la fonction publique et mon équipe du cabinet de ministres. Merci de votre travail acharné pour un Canada plus fort. I've lived the Canadian dream. I'm the son of a cabinet maker who's had the opportunity to serve as a cabinet minister. It's time for me to focus on the most important job I have in life, being a dad. I will continue to serve this community, and I know whoever replaces me will have the same dedication, gratitude, and humility for this great country. Thank you all very much. Merci beaucoup. ਕੈਨੇਡਾ ਦੇ ਪ੍ਰੋਵਿੰਸਸ ਦੇ ਵਿੱਚ ਅਜੇ ਵੀ ਕੋਵਿਡ-19 ਦੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਹਨ। ਚਿੰਤਾ ਦਾ ਵਿਸ਼ਾ ਵੀ ਬਣੇ ਹੋਏ ਨੇ। ਸੋ ਇਸ ਖਬਰ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿੱਥੋਂ ਕਿੰਨੇ ਮਾਮਲਿਆਂ ਦੀ ਪੁਸ਼ਟੀ ਹੋਈ ਹੈ, ਕੈਨੇਡਾ ਦੇ ਵਿੱਚ ਕੀ ਕੇਸਿਸ ਓਵਰਵਿਊ ਹੈ, ਦੱਸਾਂਗੇ ਇਸ ਖਬਰ ਦੇ ਵਿੱਚ। ਓਨਟਾਰੀਓ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ 2903 ਦੇ ਕਰੀਬ ਕੋਵਿਡ ਕੇਸਿਸ ਸਾਹਮਣੇ ਆਏ। ਨਾਲ ਹੀ ਦੱਸ ਦਈਏ ਕਿ ਕਰੋਨਾ ਵਾਇਰਸ ਦੇ ਨਵੇਂ ਰੂਪ ਦੇ ਨਾਲ ਸੰਬੰਧਿਤ 8 ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਟੋਰਾਂਟੋ ਤੋਂ 837, ਪੀਲ ਰੀਜਨ ਤੋਂ 545, ਯਾਰਕ ਰੀਜਨ ਤੋਂ 249, ਵਾਟਰਲੂ ਰੀਜਨ ਤੋਂ 166 ਕੋਵਿਡ ਕੇਸਿਸ ਰਿਕਾਰਡ ਕੀਤੇ ਗਏ ਹਨ। ਓਨਟਾਰੀਓ ਦੇ ਵਿੱਚ ਹੁਣ ਤੱਕ 1,86,829 ਦੇ ਕਰੀਬ ਠੀਕ ਹੋਣ ਵਾਲੇ ਮਰੀਜ਼ਾਂ ਦੀ ਗਿਣਤੀ ਹੈ। ਇਸ ਸਮੇਂ ਓਨਟਾਰੀਓ ਦੇ ਵਿੱਚ 30,141 ਐਕਟਿਵ ਕੇਸਿਸ ਹਨ। ਕਿਊਬੈਕ ਅੰਦਰ ਹਸਪਤਾਲਾਂ 'ਚ ਮਰੀਜ਼ਾਂ ਦੀ ਗਿਣਤੀ ਵਧਦੀ ਹੀ ਜਾ ਰਹੀ ਹੈ। ਇੱਥੇ 47 ਮੌਤਾਂ ਦਰਜ ਕੀਤੀਆਂ ਗਈਆਂ। ਇਸ ਦੇ ਨਾਲ ਹੀ 1,934 ਕਰੋਨਾ ਵਾਇਰਸ ਦੇ ਕੇਸ ਵੀ ਸਾਹਮਣੇ ਆਏ ਹਨ। ਹੁਣ ਤੱਕ ਇੱਥੇ 2,32,624 ਮਾਮਲਿਆਂ ਦੀ ਪੁਸ਼ਟੀ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ 1,99,920 ਰਿਕਵਰਡ ਕੇਸਿਸ ਹਨ। ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ 1,497 ਹੈ, ਜਿਨ੍ਹਾਂ ਵਿੱਚੋਂ 221 ਇੰਟੈਂਸਿਵ ਕੇਅਰ ਅਧੀਨ ਹਨ। ਮੈਨੀਟੋਬਾ ਦੇ ਵਿੱਚ ਕਰੋਨਾ ਵਾਇਰਸ ਦੇ 92 ਨਵੇਂ ਮਾਮਲੇ ਦਰਜ ਕੀਤੇ ਗਏ ਹਨ। ਹਸਪਤਾਲ ਦੇ ਵਿੱਚ ਇਸ ਸਮੇਂ ਮਰੀਜ਼ਾਂ ਦੀ ਗਿਣਤੀ 302 ਹੈ, ਜਿਨ੍ਹਾਂ ਵਿੱਚੋਂ 35 ਇੰਟੈਂਸਿਵ ਕੇਅਰ ਅਧੀਨ ਹਨ। ਕੈਨੇਡਾ ਦੇ ਵਿੱਚ ਹੁਣ ਤੱਕ 6,73,000 ਦੇ ਕਰੀਬ ਕੁੱਲ ਮਾਮਲੇ ਸਾਹਮਣੇ ਆ ਚੁੱਕੇ ਹਨ। 17,186 ਮਰਨ ਵਾਲਿਆਂ ਦੀ ਗਿਣਤੀ ਹੈ। 5,75,000 ਦੇ ਕਰੀਬ ਇੱਥੇ ਠੀਕ ਹੋਣ ਵਾਲੇ ਮਰੀਜ਼ਾਂ ਦਾ ਅੰਕੜਾ ਹੈ। ਸੋ ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣ ਦੀਆਂ ਖਬਰਾਂ ਦੇ ਉੱਪਰ। ਟਰੂਡੋ ਨੇ ਕੀਤਾ ਕੈਬਨਿਟ ਦੇ ਵਿੱਚ ਬਦਲਾਅ, ਦੱਸਾਂਗੇ ਕਿਸ ਨੂੰ ਮਿਲੀ ਕਿਹੜੀ ਜ਼ਿੰਮੇਵਾਰੀ। ਨਹੀਂ ਖੁੱਲੇਗਾ ਕੈਨੇਡਾ US ਬਾਰਡਰ, 21 ਫਰਵਰੀ ਤੱਕ ਰਹੇਗਾ ਬੰਦ।
ICU ਦੇ ਵਿੱਚ ਮਾਰਨੇ ਪੈ ਸਕਦੇ ਹਨ ਮਰੀਜ਼, ਕਿਊਬੈਕ ਦੇ ਵਿੱਚ ਹਾਲਾਤ ਹੋਏ ਬੇਕਾਬੂ। ਓਨਟਾਰੀਓ 'ਚ ਫਿਰ ਲੱਗੀ ਐਮਰਜੈਂਸੀ 28 ਦਿਨਾਂ ਤੱਕ ਰਹੇਗੀ ਜਾਰੀ। ਬਰੈਂਪਟਨ ਸੜਕ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਹੋਈ ਪਹਿਚਾਣ, ਬਰੈਂਪਟਨ ਦੇ ਹਾਈਵੇ ਤੇ ਵਾਪਰਿਆ ਸੀ ਹਾਦਸਾ। ਕੈਨੇਡਾ ਦੇ ਵਿੱਚ ਕੋਵਿਡ-19 ਅਪਡੇਟ, ਦੱਸਾਂਗੇ ਕਿੱਥੋਂ ਆਏ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।